ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲੋਕ ਮਹੱਲਾ ਪਹਿਲਾ। ਤੁਧ ਭਾਵੈ ਤਾ ਵਾਵਹਿ ਗਾਵਹਿ, ਤੁਧ ਭਾਵੈ ਜਲ ਨਹਾਵਹਿ। ਤੁਧ ਭਾਵੈ ਇੱਥੇ ਦੋਵੇਂ ਪਦਾਂ ਤੇ ਠਮਕੈ, ਤੁਧ ਭਾਵੈ ਤਾ ਵਾਵਹਿ ਗਾਵਹਿ, ਤੁਧ ਭਾਵੈ ਜਲ ਨਹਾਵਹਿ। ਜਾ ਤੁਧ ਭਾਵਹਿ ਤਾ ਕਰਹਿ ਵਿਭੂਤਾ, ਸਿੰਘੀ ਨਾਦ ਵਜਾਵਹਿ। ਜਾ ਤੁਧ ਭਾਵੈ ਤਾ ਪੜ੍ਹਹਿ ਕਤੀਬਾ, ਮੁੱਲਾ ਸੇਖ ਕਹਾਵਹਿ। ਜਾ ਤੁਧ ਭਾਵੈ ਤਾ ਹੋਵਹਿ ਰਾਜੇ, ਰਸ ਕਸ ਬਹੁਤ ਕਮਾਵਹਿ। ਜਾ ਤੁਧ ਭਾਵੈ ਤੇਗ ਵਗਾਵਹਿ, ਸਿਰ ਮੁੰਡੀ ਕੱਟ ਜਾਵਹਿ। ਜਾ ਤੁਧ ਭਾਵੈ ਜਾਹ ਜਸੰਤਰ, ਸੁਣ ਗੱਲਾਂ ਘਰ ਆਵਹਿ। ਜਾ ਤੁਧ ਭਾਵੈ ਨਾਇ ਰਚਾਵਹਿ, ਤੁਧ ਭਾਣੇ ਤੂੰ ਭਾਵਹਿ। ਨਾਨਕ ਏਕ ਕਹਿ ਬੇਨੰਤੀ, ਹੋਰ ਸਗਲੇ ਕੂੜ ਕਮਾਵਹਿ। ਮਹੱਲਾ ਪਹਿਲਾ। ਜਾ ਤੂੰ ਵੱਡਾ ਸਭ ਵਡਿਆਈਆ। ਇਹ ਪਦ ਨੂੰ ਧਿਆਨ ਨਾਲ ਉਚਾਰਨ ਕਰਨਾ। ਜਾ ਤੂੰ ਵੱਡਾ ਸਭ ਵਡਿਆਈਆ, ਆ ਪਹਿਲੇ ਤੇ ਬਿੰਦੀ ਲਾਉਣੀ ਹੈ। ਵਡਿਆਈਆ ਕਈ ਪਿੱਛੇ ਤੁਸੀਂ ਦਰਸ਼ਨ ਕੀਤੇ ਸੀ, ਪਿਛਲੇ ਆ ਤੇ ਬਿੰਦੀ ਆਈ ਸੀ। ਕਿਤੇ ਵਡਿਆਈਆ ਲਿਖਿਆ, ਕਿਤੇ ਵਡਿਆਈ ਆ ਲਿਖਿਆ, ਇੱਥੇ ਆਇਆ ਵਡਿਆਈਆ। ਮਿਹਨਤ ਨਾਲ ਸ਼ੁੱਧ ਹੋਏਗਾ। ਜਾ ਤੂੰ ਵੱਡਾ ਸਭ ਵਡਿਆਈਆ, ਚੰਗਾ ਚੰਗਾ ਹੋਈ। ਜਾ ਤੂੰ ਸੱਚਾ ਤਾ ਸਭ ਕੋ ਸੱਚਾ, ਕੂੜਾ ਕੋਈ ਨਾ ਕੋਈ। ਆਖਣ ਵੇਖਣ ਬੋਲਣ ਚੱਲਣ, ਜੀਵਨ ਮਰਨਾ ਧਾਤ। ਹੁਕਮ ਸਾਜ ਹੁਕਮੈ ਵਿੱਚ ਰੱਖੈ, ਨਾਨਕ ਸੱਚਾ ਆਪ ਪੌੜੀ। ਸਤਿਗੁਰ ਸੇਵ ਨਿਸੰਗ, ਭਰਮ ਚੁਕਾਈਐ। ਸਤਿਗੁਰ ਆਖੈ ਕਾਰ, ਸੋ ਕਾਰ ਕਮਾਈਐ। ਸਤਿਗੁਰ ਹੋਏ ਦਇਆਲ, ਤਾ ਨਾਮ ਧਿਆਈਐ। ਲਾਹਾ ਭਗਤ ਸੋ ਸਾਰ, ਗੁਰਮੁਖ ਪਾਈਐ। ਮਨਮੁਖ ਕੂੜ ਗੁਬਾਰ, ਕੂੜ ਕਮਾਈਐ। ਸੱਚੇ ਦਾ ਦਰ ਜਾਏ, ਸੱਚ ਚਵਾਈਐ। ਵਾਵੇ ਦੇ ਕੰਨੇ ਉੱਤੇ ਬਿੰਦੀ ਲਾਉਣੀ ਹੈ, ਚਵਾਈਐ। ਸੱਚਾ ਅੰਦਰ ਮਹਿਲ, ਸੱਚ ਬੁਲਾਈਐ। ਨਾਨਕ ਸੱਚ ਸਦਾ ਸਚਿਆਰ, ਸੱਚ ਸਮਾਈਐ। ਸਲੋਕ ਮਹੱਲਾ ਪਹਿਲਾ। ਕਲ ਕਾਤੀ ਰਾਜੇ ਕਾ ਸਾਈ। ਕਲ ਕਾਤੀ, ਇਹਨੂੰ ਕਾਲ ਪੋਲਾ ਹੀ ਉਚਾਰਨ ਕਰਨਾ ਹੈ। ਕਲ ਕਾਤੀ ਰਾਜੇ ਕਸਾਈ, ਧਰਮਸਾਈ ਨੀ ਕਹਿ ਦੇਣਾ, ਕਸਾਈ ਇਕੱਠਾ ਹੀ ਉਚਾਰਨ ਕਰਨਾ। ਕਲ ਕਾਤੀ ਰਾਜੇ ਕਾ ਸਾਈ, ਧਰਮ ਪੰਥ ਕਰ ਉੱਡਰਿਆ। ਧਰਮ ਇੱਥੇ ਯਮਕ ਲਾ ਦੇਣੀ ਹੈ। ਧਰਮ ਪੰਖ ਕਰ ਉੱਡਰਿਆ, ਪੰਥ ਨੀ ਹੈ ਜੀ। ਧਰਮ ਪੰਖ ਕਰ ਉੱਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦਿਸੈ ਨਾਹੀ ਕਹਿ ਚੜਿਆ। ਹਉ ਭਾਲ ਵਿਕੁੰਨੀ ਹੋਈ, ਆਧੇਰੈ ਰਾਹ ਨਾ ਕੋਈ। ਵਿੱਚ ਹਉ ਮੈਂ ਕਰ ਦੁਖ ਰੋਈ, ਕਹੋ ਨਾਨਕ ਕਿਨ ਵਿਦ ਗਤ ਹੋਈ। ਮਹੱਲਾ ਤੀਜਾ। ਕਲ ਕੀਰਤ ਪ੍ਰਗਟ ਚਾਨਣ ਸੰਸਾਰ। ਕਲ ਕੀਰਤ ਇੱਥੇ ਵਿਸਰਾਮ ਲਾਉਣਾ ਹੈ। ਕਲ ਕੀਰਤ ਪ੍ਰਗਟ ਤੇ ਯਮਕ ਲਾ ਦੇਣੀ ਹੈ। ਪ੍ਰਗਟ ਚਾਨਣ ਸੰਸਾਰ,
ਗੁਰਮੁਖ ਕੋਈ ਉਤਰੈ ਪਾਰ, ਗੁਰਮੁਖ ਕੋਈ ਉਤਰੈ ਪਾਰ, ਜਿਸ ਨੂੰ ਨਦਰ ਕਰੇ ਤਿਸ ਦੇਵੈ, ਨਾਨਕ ਗੁਰਮੁਖ ਰਤਨ ਸੋ ਲੇਵੈ। ਰਾਮ ਇੱਥੇ ਵੀ ਠੀਕ ਹੈ, ਗੁਰਮੁਖ ਕੋਈ ਉਤਰੈ ਪਾਰ, ਜਿਸ ਨੂੰ ਨਦਰ ਕਰੇ ਤਿਸ ਦੇਵੈ। ਪੌੜੀ, ਨਾਨਕ ਗੁਰਮੁਖ ਰਤਨ ਸੋ ਲੇਵੈ। ਪੌੜੀ ਭਗਤਾ ਤੈ ਸਹਿ ਸਾਰੀਆ, ਜੋੜ ਕਦੇ ਨਾ ਆਇਆ, ਕਰਤਾ ਆਪ ਭੁੱਲ ਹੈ, ਨਾ ਭੁੱਲੈ ਕਿਸੇ ਦਾ ਭੁਲਾਇਆ। ਜਿਹੜਾ ਸਹਿ ਸਾਰੀਆ ਹੈ ਨਾ, ਸੱਸੇ ਦੀਆਂ ਦਲਾਵਾਂ ਦੀਰਘ ਉਚਾਰਨ ਕਰਨੀਆਂ। ਭਗਤਾ ਤੈ ਸਹਿ ਸਾਰੀਆ, ਜੋੜ ਕਦੇ ਨਾ ਆਇਆ, ਕਰਤਾ ਆਪ ਅਭੁੱਲ ਹੈ, ਨਾ ਭੁੱਲੈ ਕਿਸੇ ਦਾ ਭੁਲਾਇਆ। ਭਗਤ ਆਪੇ ਮੇਲੇ ਅਨ, ਜਿਨੀ ਸੱਚੋ ਸੱਚ ਕਮਾਇਆ, ਸਹਿ ਸਾਰੀ ਆਪ ਖਵਾਏ ਅਨ, ਜਿਨੀ ਕੂੜ ਬੋਲ ਬੋਲ ਬਿਖ ਖਾਇਆ, ਚੱਲਣ ਸਾਰ ਨਾ ਜਾਣਨੀ, ਕਾਮ ਕ੍ਰੋਧ ਵਿਸ ਵਧਾਇਆ, ਭਗਤ ਕਰਨ ਹਰ ਚਾਕਰੀ, ਜਿਨੀ ਅਨਦਿਨ ਨਾਮ ਧਿਆਇਆ, ਦਾਸਨ ਦਾਸ ਹੋਇ ਕੈ, ਜਿਨੀ ਵਿੱਚੋ ਆਪ ਗਵਾਇਆ, ਉਹਨਾਂ ਖਸਮੈ ਕੈ। ਹਲੰਤ ਨੀ ਹੈ, ਉਹਨਾਂ ਖਸਮੈ ਕੈ ਦਰ ਮੁਖ ਉਜਲੇ, ਉਹਨਾਂ ਖਸਮੈ ਕੈ ਦਰ ਮੁਖ ਉਜਲੇ, ਸੱਚਾ ਸ਼ਬਦ ਸੁਹਾਇਆ। ਸਲੋਕ ਮਹੱਲਾ ਪਹਿਲਾ। ਸਬਾਹੀ ਸਾਲਾਹ, ਜਿਨੀ ਤੇ ਆਇਆ ਇੱਕ ਮਨ, ਇਸ ਨੂੰ ਸਬਾਹੀ ਕਹਿਣਾ, ਸਾਵਾਹੀ ਨਹੀਂ ਕਹਿਣਾ। ਸੇਈ ਪੂਰੇ ਸਾਹ, ਵਖਤ ਹੈ ਉੱਪਰ ਲੜ ਮੋਏ, ਦੂਜੇ ਬਹੁਤੇ ਰਾਹ, ਮਨ ਕੀ ਆ ਮੱਤੀ ਖਿੰਡੀਆ, ਬਹੁਤ ਪਏ ਅਸਗਾਹ, ਗੋਤੇ ਖਾ ਹੀ ਨਾ ਨਿਕਲੈ ਹੈ, ਤੀਜੇ ਮੂਹੀ ਗਿਰਾਹ, ਭੁੱਖ ਤੇ ਖਾ ਦੋਏ ਭੌਕੀਆ। ਇਹ ਤੀਜੇ ਪਦ ਤੇ ਯਮਕ ਲਾ ਦੇਣੀ ਹੈ। ਤੀਜੇ ਇਸਨੂੰ ਮੂਹੀ ਨਹੀਂ ਕਹਿਣਾ, ਹਾਹੇ ਨਾਲ ਉਚਾਰਨ ਕਰਨਾ, ਛੇਤੀ ਬੋਲਣਾ। ਤੀਜੇ ਮੂਹੀ ਗਿਰਾਹ, ਇੱਥੇ ਵਿਸਰਾਮ ਹੈ, ਭੁੱਖ ਤੇ ਖਾ ਦੋਏ ਇੱਥੇ ਠਮਕ ਲਾ ਦੇਣੀ ਹੈ। ਭੌਕੀਆ ਇਹ ਇਕੱਠਾ ਉਚਾਰਨ ਕਰਨਾ, ਯਾਨੀ ਭਾਵ ਇਹਦਾ ਭੜਕ ਗਈਆਂ, ਭੌ ਕੀ ਆ ਦੂਸਰਾ ਪਾਠ ਹੈ, ਇਕੱਠਾ ਹੀ ਕੱਸ ਕੇ ਉਚਾਰਨ ਕਰਨਾ। ਖਾਦਾ ਹੋਏ ਸਵਾਹ, ਭੀ ਖਾਣੇ ਸਿਓ ਦੋਸਤੀ, ਚੌਥਾ ਆਈ ਊਂਗ, ਅੱਖੀ ਮੀਟ ਪਵਾਰ ਗਿਆ। ਚੌਥੇ ਪਦ ਤੇ ਜਮਕ, ਭੀ ਉੱਠ ਰਚਿਓਨ ਵਾਦ, ਸਹਿ ਵਰਿਆ ਕੀ ਪਿੜ ਬੱਧੀ, ਸਭੇ ਵੇਲਾ ਵਖਤ ਸਭ, ਜੇ ਅੱਠੀ ਭਾਉ ਹੋਏ, ਨਾਨਕ ਸਾਹਿਬ ਮਨ ਵਸੈ, ਸੱਚਾ ਨਾਵਣ ਹੋਏ। ਇਹ ਨਾਵਣ ਪਦ ਭਾਰਾ ਉਚਾਰਨ ਕਰਨਾ। ਮਹੱਲਾ ਦੂਜਾ। ਸੇ ਪੂਰੇ ਸਾਹ, ਜਿਨੀ ਪੂਰਾ ਪਾਇਆ, ਅੱਠੀ ਵੇ ਪਰਵਾਹ, ਰਹਿਣ ਇਕ ਤੈ ਰੰਗ, ਦਰਸ਼ਨ ਰੂਪ ਅਥਾਹ, ਵਿਰਲੇ ਪਾਈ ਐ, ਕਰਮ ਪੂਰੈ ਪੂਰਾ ਗੁਰੂ। ਕਰਮ ਪੂਰੈ ਇੱਥੇ ਠਮਕ, ਪੂਰਾ ਗੁਰੂ ਇੱਥੇ ਵਿਸਰਾਮ। ਪੂਰਾ ਜਾ ਕਾ ਬੋਲ, ਨਾਨਕ ਪੂਰਾ ਜੇ ਕਰੇ, ਘਟੈ ਨਾਹੀ ਤੋਲ। ਨਾਹੀ ਪਦ ਤੇ ਠਮਕ ਲੱਗੇ, ਘਟੈ ਨਾਹੀ ਤੋਲ। ਪੌੜੀ
ਜਾ ਤੂੰ ਤਾ ਕਿਆ ਹੋਰ, ਮੈਂ ਸੱਚ ਸੁਣਾਈਐ ਮੁੱਠੀ ਧੰਦਾ ਚੋਰ, ਮਹਿਲ ਨਾ ਪਾਈਐ ਇਨੈ ਚਿੱਤ ਕਠੋਰ, ਸੇਵ ਗਵਾਈਐ ਜਿਤ ਘਟ ਸੱਚ ਨਾ ਪਾਏ, ਸੋ ਭੰਨ ਕਢਾਈਐ ਕਿਉ ਕਰ ਪੂਰੈ ਵੱਟ, ਤੋਲ ਤੁਲਾਈਐ ਕੋਈ ਨਾ ਆਖੈ ਘੱਟ, ਹਉ ਮੈਂ ਜਾਈਐ ਲਈਅਨ ਖਰੇ ਪਰਖ, ਦਰ ਬਿਨਾਈਐ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ, ਲਈਅਨ ਖਰੇ ਪਰਖ, ਇੱਥੇ ਵਿਸਰਾਮ ਹੈ, ਦਰ ਬਿਨਾਈਐ, ਦਰ ਵੀ ਇਕੱਠਾ ਨਹੀਂ ਕਹਿ ਦੇਣਾ, ਨਖੇਰ ਕੇ ਪੜ੍ਹਨਾ। ਸੌਦਾ ਇਕਤ ਹੱਟ ਪੂਰੇ ਗੁਰ ਪਾਈਐ। ਸਲੋਕ ਮਹੱਲਾ ਦੂਜਾ, ਅੱਠੀ ਪਹਿਰੀ ਅੱਠ ਖੰਡ, ਨਾਵਾ ਖੰਡ ਸਰੀਰ, ਤਿਸ ਵਿਚ ਨੌ ਨਿਧ ਨਾਮ ਏਕ, ਭਲ ਹੈ ਗੁਣੀ ਗਹੀਰ, ਕਰਮਵੰਤੀ ਸਾਲ ਆਹਿਆ, ਨਾਨਕ ਕਰ ਗੁਰ ਪੀਰ। ਨਾਨਕ ਪਾਤੇ ਯਮਕੈ, ਨਾਨਕ ਕਰ ਗੁਰ ਪੀਰ। ਚੌਥੇ ਪਹਿਰ ਸਬਾਹ ਕੈ, ਸੁਰਤਿਆ ਉਪਜੈ ਚਾਵ, ਤਿਨਾ ਦਰਿਆਵਾ ਸਿਉ ਦੋਸਤੀ, ਮਨ ਮੁਖ ਸੱਚਾ ਨਾਵ। ਇਹ ਵੱਖਰਾ ਪਾਠ ਕਰਨਾ, ਮਨਮੁਖ ਨੀ ਕਹਿ ਦੇਣਾ, ਨੰਨੇ ਨੂੰ ਸਿਹਾਰੀ ਜਿੱਥੇ ਹੋਵੇ ਉੱਥੇ ਵੱਖਰਾ ਪਾਠ ਹੈ, ਮਨ ਵਿਚ ਮੁਖ ਵਿਚ ਇੱਥੇ ਅਰਥ ਹੈ ਇਸਦਾ, ਮਨ ਮੁਖ ਸੱਚਾ ਨਾਵ। ਉਥੈ ਅੰਮ੍ਰਿਤ ਵੰਡੀ ਹੈ, ਕਰਮੀ ਹੋਇ ਪਸਾਵ, ਕੰਚਨ ਕਾਇਆ ਕਸੀ ਹੈ, ਬੰਨੀ ਚੜੈ ਚੜਾਵ, ਜੇ ਹੋਵੈ ਨਦਰ ਸਰਾਫ ਕੀ, ਬਹੁੜ ਨਾ ਪਾਈ ਤਾਵ। ਸੱਤੀ ਪਹਿਰੀ ਸੱਤ ਭਲਾ, ਇੱਥੇ ਸੱਤੀ ਕਸਕੇ ਉਚਾਰਨ ਕਰਨਾ, ਜਿੱਥੇ ਹੈ ਸਤੀ ਪਾਪ ਕਰ ਸਤ ਕਮਾਹੀ, ਉੱਥੇ ਬੋਲਾ, ਇੱਥੇ ਸੱਤਾਂ ਪਹਿਰਾਂ ਦੀ ਗੱਲ ਹੈ, ਕਸਕੇ ਉਚਾਰਨ ਕਰਨਾ, ਸੱਤੀ ਪਹਿਰੀ ਸੱਤ ਭਲਾ। ਸੱਤੀ ਪਹਿਰੀ ਸੱਤ ਭਲਾ, ਬਹੀਐ ਪੜਿਆ ਪਾਸ, ਉਥੈ ਪਾਪ ਪੁੰਨ ਵਿਚਾਰੀ ਹੈ, ਕੂੜੈ ਘਟੈ ਰਾਸ, ਉਥੈ ਖੋਟੇ ਸੱਟੀ ਹੈ, ਖਰੇ ਕੀਚਹ ਸਾਬਾਸ, ਬੋਲਣ ਫਾਦਲ ਨਾਨਕਾ, ਦੁਖ ਸੁਖ ਖਸਮੈ ਪਾਸ। ਫਾਦਲ ਫੱਫਾ ਸ਼ੁੱਧ ਬੋਲਣਾ, ਫਾਦਲ ਨੀ ਕਹਿਣਾ, ਬੋਲਣ ਫਾਦਲ ਨਾਨਕਾ, ਬੋਲਣ ਫਾਦਲ ਨਾਨਕਾ, ਦੁਖ ਸੁਖ ਖਸਮੈ ਪਾਸ। ਬੋਲਣ ਫਾਦਲ ਨਾਨਕਾ, ਦੁਖ ਸੁਖ ਖਸਮੈ ਪਾਸ। ਬੋਲਣ ਫਾਦਲ ਕਹਿਣਾ, ਫਾਦਲ ਨਾਨਕਾ ਨੀ ਲਾ ਦੇਣਾ, ਫਾਦਲ ਦਾ ਅਰਥ ਤਾਂ ਫਜ਼ੂਲ ਹੈ, ਬੋਲਣ ਫਾਦਲ ਨਾਨਕਾ, ਦੁਖ ਸੁਖ ਖਸਮੈ ਪਾਸ। ਬੋਲਣ ਫਾਦਲ ਨਾਨਕਾ, ਦੁਖ ਸੁਖ ਖਸਮੈ ਪਾਸ। ਮਹੱਲਾ ਦੂਜਾ, ਪੌਣ ਗੁਰੂ ਪਾਣੀ ਪਿਤਾ। ਧਿਆਨ ਦੇ ਨਾਲ ਇਹ ਜਿਹੜਾ ਸਲੋਕ ਹੈ ਨਾ, ਜਪਜੀ ਸਾਹਿਬ ਦੇ ਸਲੋਕ ਨਾਲੋਂ ਇਹਦੇ ਪਾਠ ਵੱਖਰੇ ਹੋਣਗੇ, ਉੱਥੇ ਪਵਨ ਹੈ, ਇੱਥੇ ਪੌਣ ਹੈ, ਪੌਣ ਗੁਰੂ ਪਾਣੀ ਪਿਤਾ, ਧਿਆਨ ਨਾਲ ਪੜ੍ਹਨਾ ਹੈ। ਮਾਤਾ ਧਰਤ ਮਹੱਤ, ਦਿਨਸ ਰਾਤ ਦੁਇ ਦਾਈ ਦਾਇਆ। ਉੱਥੇ ਦਿਵਸ ਹੈ, ਇੱਥੇ ਦਿਨਸ ਪਾਠ ਹੈ, ਦਿਨਸ ਰਾਤ ਦੁਇ ਦਾਈ ਦਾਇਆ। ਖਿਲੈ ਸਗਲ ਜਗਤ, ਚੰਗਿਆਈਆ ਬੁਰਿਆਈਆ, ਵਾਚੇ ਧਰਮ ਹਦੂਰ। ਉੱਥੇ ਵਾਚੈ, ਇੱਥੇ ਲਾਂ ਦੇ ਨਾਲ ਹੈ, ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੈ ਕੇ ਦੂਰ,
ਜਿਨੀ ਨਾਮ ਧਿਆਇਆ ਗਏ ਮਸਕਤ ਕਾਲ, ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਨਾਲ। ਇੱਥੇ ਹੋਰ ਪਦ ਹੈ ਨਹੀਂ ਹੈ, ਇੱਥੇ ਹੋਰ ਪਦ ਵੀ ਹੈ, ਨਾਨਕ ਤੇ ਮੁਖ ਉਜਲੇ ਹੋਰ ਕੀਤੀ ਛੁੱਟੀ ਨਾਲ। ਪੌੜੀ ਸੱਚਾ ਭੋਜਨ ਪਾਓ, ਸਤਿਗੁਰ ਦੱਸਿਆ ਸੱਚੇ ਹੀ ਪਤੀ ਆਏ ਸੱਚ ਵਿਗਸਿਆ। ਇਹ ਚਾਲ ਨਾਲ ਕਸਕੇ ਹੀ ਇੱਥੇ ਉਚਾਰਨ ਕਰਨੇ ਹਨ, ਦੱਸਿਆ ਵਿਗਸਿਆ। ਸੱਚਾ ਕੋਟ ਗਿਰਾਏ ਨਿਜ ਘਰ ਵਸਿਆ, ਵਸਿਆ ਪੂਲਾ ਉਚਾਰਨ ਕਰਨਾ। ਸਤਿਗੁਰ ਤੁਠੈ ਨਾਉ ਪ੍ਰੇਮ ਰਹੱਸਿਆ, ਰਹੱਸਿਆ ਵੀ ਚਾਲ ਅਨੁਸਾਰ ਕਸਕੇ ਉਚਾਰਨ ਕਰਨਾ। ਸੱਚਾ ਦੈ ਜੀਵਾਨ ਕੂੜ ਨਾ ਜਾਈਐ, ਝੂਠੋ ਝੂਠ ਵਖਾਣ ਸੋ ਮਹਿਲ ਖੁਆਈਐ, ਸੱਚੈ ਸਬਦ ਨੀਸਾਨ ਠਾਕ ਨਾ ਪਾਈਐ, ਸੱਚ ਸੁਣ ਬੁੱਝ ਵਖਾਣ, ਸੱਚ ਸੁਣ ਬੁੱਝ ਵਖਾਣ ਮਹਿਲ ਬੁਲਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।